ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜਿਹੜੀ ਪਿਛਲੇ ਦਿਨ ਮੇਰੇ ਨਾਲ ਵਾਰਦਾਤ ਹੋਈ ਆ। ਮੇਰੀ ਗੱਡੀ ਦੇ ਪਿੱਛੇ ਇੱਕ ਗੱਡੀ ਲਾਈ ਗਈ ਸੀ, ਫਿਰ ਉਸ ਗੱਡੀ ਦੇ ਨਾਲ ਟਕਰਾਅ ਹੁੰਦਾ ਤੇ ਉਸ ਤੋਂ ਬਾਅਦ ਮੈਂ ਆਪਦੀ ਗੱਡੀ ਲਿਜਾ ਕੇ ਥਾਣੇ ਦੇ ਬਾਹਰ ਲਾਉਣਾ ਤੇ ਉੱਥੇ ਨਾ ਥਾਣੇ ਨੂੰ ਜਿੰਦਰਾ ਲੱਗਿਆ ਹੋਇਆ ਸੀ। ਰਾਤ ਦੇ 12 ਵਜੇ ਸੀ ਤੇ ਉਸ ਦਿਨ ਦੇਖੋ ਜੋ ਕੁਛ ਵੀ ਹੋਇਆ, ਮੈਂ ਉੱਥੇ ਪੁਲਿਸ ਮੁਲਾਜ਼ਮਾਂ ਦੇ ਨਾਲ ਮੇਰੀ ਬਹਿਸਬਾਜ਼ੀ ਹੋਈ, ਜੋ ਵੀਡੀਓ ਪਈ। ਉਸ ਦਿਨ ਮੇਰਾ ਇਹ ਕੋਈ ਮੋਟਿਵ ਨਹੀਂ ਸੀ ਕਿ ਮੈਂ ਪ੍ਰਸ਼ਾਸਨ ਦੇ ਖਿਲਾਫ ਬੋਲਾਂ ਜਾਂ ਕੋਈ ਇਹੋ ਜਿਹੀ ਵੀਡੀਓ ਪਾਵਾਂ। ਉਸ ਦਿਨ ਮੈਨੂੰ ਗੁੱਸਾ ਇਸ ਕਰਕੇ ਆ ਗਿਆ ਵੀ ਇੱਕ ਤਾਂ ਮੇਰੇ ਪਿੱਛੇ ਬੰਦੇ ਲੱਗੇ ਹੋਏ ਆ, ਉੱਪਰ ਦੀ ਇਸ ਦੇ ਬਾਵਜੂਦ ਵੀ ਮੈਂ ਥਾਣੇ ਦੇ ਬਾਹਰ ਖੜ ਕੇ ਇਹ ਗੱਲ ਕਹਿ ਰਿਹਾ ਵੀ ਮੈਨੂੰ ਤੁਸੀਂ ਥਾਣੇ ਦਾ ਗੇਟ ਖੋਲੋ। ਉਸ ਦਿਨ ਗੇਟ ਨਹੀਂ ਖੋਲਿਆ ਗਿਆ। ਉਸ ਦਿਨ ਗੁੱਸੇ ਦੇ ਵਿੱਚ ਆ ਕੇ ਜੋ ਕੁਛ ਮੈਂ ਬੋਲਿਆ ਉਹ ਸਾਰਾ ਤੁਸੀਂ ਵੀਡੀਓ ਦੇ ਵਿੱਚ ਸੁਣ ਹੀ ਲਿਆਊਗਾ। ਤੇ ਉਸ ਤੋਂ ਅਗਲੇ ਦਿਨ ਮੈਂ ਬਾਈ ਸੁੱਖ ਜਗਰਾਓ ਨੂੰ ਫੋਨ ਲਾਉਣਾ, ਸਾਰੀ ਗੱਲਬਾਤ ਮੈਂ ਇਹਨਾਂ ਦੇ ਨਾਲ ਸਾਂਝੀ ਕਰਦਾ, ਇਹਨਾਂ ਨੂੰ ਦੱਸਦਾ ਤੇ ਬਾਈ ਸੁੱਖ ਦੇ ਨਾਲ ਫਿਰ ਅਸੀਂ DSP ਸਾਹਿਬ ਨੂੰ ਮਿਲਦੇ ਹਾਂ, DSP ਜਸਜੋਤ ਸਿੰਘ ਜੀ ਨੂੰ ਉਹਨਾਂ ਦੇ ਨਾਲ ਮਿਲਦੇ ਹਾਂ ਤੇ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਆ। ਦਰਖਾਸਤ ਸਾਰੀ ਅਸੀਂ ਟਾਈਪ ਕਰਕੇ ਉਹਨਾਂ ਨੂੰ ਦਿੰਦੇ ਹਾਂ ਤੇ DSP ਸਾਹਿਬ ਭਰੋਸਾ ਦਿਵਾਉਂਦੇ ਆ ਵੀ ਕੋਈ ਚੱਕਰ ਨਹੀਂ, ਵੀ ਜਿਹੜੇ ਵੀ ਬੰਦੇ ਆ ਅਸੀਂ ਕਾਰਵਾਈ ਕਰਾਂਗੇ, ਬੰਦੇ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ। ਤੇ ਫਿਰ ਤੁਸੀਂ ਲਾ ਲਓ ਹਿਸਾਬ, ਸੁੱਖ ਵੀਰੇ ਦੋ ਕੁ ਦਿਨ ਹੋਏ ਆ ਹਨਾ, ਦੋ ਕੁ ਦਿਨ ਹੋਇਆ ਤੇ ਅੱਜ ਜਿਹੜੇ ਵੀ ਉਹ ਬੰਦੇ ਸੀ ਸਾਰੇ DSP ਸਾਹਿਬ ਨੇ ਸਾਡੇ ਸਾਹਮਣੇ ਖੜਾ ਤੇ ਕਹਿੰਦੇ ਵੀ ਆਹ ਬੰਦੇ ਸੀ, ਵੀ ਆਹ ਮਸਲਾ ਸੀ, ਹੁਣ ਤੁਸੀਂ ਦੇਖ ਲਓ ਕਿਵੇਂ ਕਰਨਾ। ਤੇ ਜਦੋਂ ਉਹਨਾਂ ਬੰਦਿਆਂ ਦੇ ਨਾਲ ਗੱਲਬਾਤ ਕੀਤੀ, ਮੈਨੂੰ ਇਹ ਗੱਲ ਸੀਗੀ ਮੇਰੇ ਮਨ ਦੇ ਵਿੱਚ ਵੀ ਕੋਈ ਰਾਜਨੀਤਿਕ ਹੱਥ ਨਾ ਇਹਨਾਂ ਦੇ ਪਿੱਛੇ ਹੋਵੇ ਜਾਂ ਇਹਨਾਂ ਨੂੰ ਕਿਸੇ ਨੇ ਪੈਸੇ ਦਿੱਤੇ ਹੋਣ ਇਹ ਚੀਜ਼ ਕਰਨ ਦੇ। ਤੇ ਫਿਰ ਉਹ ਮੁੰਡਿਆਂ ਨੇ ਦੱਸਿਆ, ਕਹਿੰਦੇ ਬਾਈ, ਕਹਿੰਦੇ ਵੀ ਛੋਟੇ ਵੀਰੇ ਇਹੋ ਜਿਹੀ ਸਾਡੀ ਕੋਈ ਮਨਸ਼ਾ ਨਹੀਂ ਸੀਗੀ, ਕਹਿੰਦੇ ਉਸ ਦਿਨ ਖਾਧੀ ਪੀਤੀ ਸੀ, ਜੋ ਕੁਛ ਹੋ ਗਿਆ ਵੀ ਖਾਧੀ ਪੀਤੀ ਦੇ ਵਿੱਚ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜਦੋਂ ਅਸੀਂ ਵੈਰੀਫਾਈ ਕੀਤਾ, ਉਹ ਮੁੰਡਿਆਂ ਦਾ ਸਾਰਾ ਕੁਛ ਵੈਰੀਫਾਈ ਕੀਤਾ ਵੀ ਕੋਈ ਰਾਜਨੀਤਿਕ ਹੱਥ ਨਹੀਂ ਸੀ ਉਹਨਾਂ ਦੇ ਪਿੱਛੇ, ਕੁਛ ਨਹੀਂ ਸੀਗਾ, ਉਹ ਕਹਿੰਦੇ ਖਾਧੀ ਪੀਤੀ 'ਚ ਹੋ ਗਿਆ। ਮੈਂ ਵੀ ਸੋਚਿਆ ਵੀ ਚਲੋ ਕੋਈ ਗੱਲ ਨਹੀਂ ਵੀ ਮੁੰਡਿਆਂ ਤੋਂ ਖਾਧੀ ਪੀਤੀ 'ਚ ਹੋ ਗਿਆ, ਕਾਹਨੂੰ ਆਪਾਂ ਇਹਨਾਂ ਦੀ ਜ਼ਿੰਦਗੀ ਖਰਾਬ ਕਰਨੀ। ਜੇ ਅਸੀਂ ਚਾਹੁੰਦੇ ਉਹਨਾਂ ਦੇ ਪਰਚਾ ਵੀ ਕਰਾ ਸਕਦੇ ਸੀ, ਜਿਸ ਹਿਸਾਬ ਦੇ ਨਾਲ ਉਹਨਾਂ ਨੇ ਗੱਡੀ ਪਿੱਛੇ ਲਾਈ, ਰੋੜੇ ਵਗੈਰਾ ਸਾਡੇ ਉੱਤੇ ਮਾਰੇ ਸੀ, ਪਰ ਜਦੋਂ ਯਾਰ ਉਹ ਮੁੰਡੇ ਉਹਨਾਂ ਦੇ ਮਾਪੇ ਆਏ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ, ਕਹਿੰਦੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਪੁੱਤਰਾ, ਕਹਿੰਦੇ ਜੋ ਕੁਛ ਵੀ ਹੋਇਆ ਚਲੋ ਖਾਧੀ ਪੀਤੀ ਦੇ ਵਿੱਚ, ਜਿਵੇਂ ਮੁੰਡਿਆਂ ਦੀ ਉਮਰ ਹੁੰਦੀ ਆ ਤੁਹਾਨੂੰ ਪਤਾ 21-22 ਸਾਲ ਹਨਾ, ਬਹੁਤ ਕੁਛ ਹੋ ਜਾਂਦਾ ਗਾ ਤੇ ਆਪਾਂ ਨੂੰ ਵੀ ਬਹੁਤ ਕੁਛ ਸੋਚਣਾ ਪੈਂਦਾ। ਤੇ ਉੱਥੇ ਮੈਂ ਵੀ ਸੋਚਿਆ, ਮੈਂ ਬਾਈ ਸੁੱਖ ਦੇ ਨਾਲ ਸਲਾਹ ਕੀਤੀ, ਬਾਈ ਸੁੱਖ ਕਹਿੰਦਾ ਯਾਰ ਕਿਸੇ ਦੀ ਜ਼ਿੰਦਗੀ ਆਪਾਂ ਕਾਹਨੂੰ ਖਰਾਬ ਕਰਨੀ ਆ ਪਰਚਾ, ਕਿਉਂਕਿ ਮੈਨੂੰ ਬਾਈ ਇਹਨਾਂ ਚੀਜ਼ਾਂ ਦਾ ਪਤਾ, ਇਹਨਾਂ ਚੀਜ਼ਾਂ ਦਾ ਮੈਨੂੰ ਪਤਾ, ਕੱਲ ਨੂੰ ਕੀ ਪਤਾ ਅਗਲੇ ਨੇ ਕੋਈ ਵੱਡੀ ਜੌਬ ਦੇ ਉੱਪਰ ਜਾਣਾ ਹੋਵੇ, ਵੱਡੀ ਪੋਸਟ ਤੇ ਜਾਣਾ ਹੋਵੇ ਜਾਂ ਕਿਸੇ ਨੇ ਕੈਨੇਡਾ ਅਮਰੀਕਾ ਜਾਣਾ ਹੋਵੇ, ਬਾਅਦ ਚੋਂ ਕਲੀਅਰੈਂਸ ਲੈਣੀ ਜਾਂ ਆਪਾਂ ਕਿਸੇ ਦੇ ਮਤਲਬ ਘਰ ਨੂੰ ਬਰਬਾਦ ਕਰੀਏ, ਇਹ ਚੀਜ਼ ਆਪਾਂ ਨੂੰ ਵੀ ਸੋਚਣੀ ਚਾਹੀਦੀ ਆ। ਉੱਥੇ ਫਿਰ ਮੈਂ ਸੁੱਖ ਬਾਈ ਨਾਲ ਸਲਾਹ ਕੀਤੀ, ਬਾਈ ਸੁੱਖ ਨੇ ਵੀ ਮੈਨੂੰ ਕਿਹਾ, ਨਾਲ ਅਫਸਰ ਸੀ ਰੀਡਰ ਸੀਗੇ ਉੱਥੋਂ ਦੇ, ਉਹਨਾਂ ਨਾਲ ਵੀ ਸਾਰੀ ਸਲਾਹ ਕੀਤੀ। ਤੇ ਫਿਰ ਅਸੀਂ ਇਹੀ ਸੋਚਿਆ ਵੀ ਚਲੋ ਖਾਧੀ ਪੀਤੀ 'ਚ ਜੋ ਹੋ ਗਿਆ ਹੋ ਗਿਆ, ਵੀ ਪਿੱਛੇ ਰਾਜਨੀਤਿਕ ਹੱਥ ਨਹੀਂ ਹੋਣਾ ਚਾਹੀਦਾ। ਸਾਰੀ ਜਾਂਚ ਕੀਤੀ, DSP ਸਾਹਿਬ ਨੇ ਆਪ ਕਾਰਵਾਈ ਕਰਾਈ ਤੇ ਸਾਨੂੰ ਪਤਾ ਲੱਗਿਆ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ। ਚਲੋ ਖਾਧੀ ਪੀਤੀ 'ਚ ਮੁੰਡਿਆਂ ਤੋਂ ਹੋ ਗਿਆ, ਬਾਅਦ ਦੇ ਵਿੱਚ ਮੁੰਡਿਆਂ ਨੇ ਆਪਦੀ ਗਲਤੀ ਵੀ ਮੰਨ ਲਈ, ਕਹਿੰਦੇ ਬਾਈ ਜੋ ਕੁਛ ਹੋ ਗਿਆ ਹੋ ਗਿਆ, ਕਹਿੰਦੇ ਅੱਗੇ ਅੱਜ ਤੋਂ ਬਾਅਦ ਇਹੋ ਜਿਹੀ ਚੀਜ਼ ਨਹੀਂ ਹੋਊਗੀ। ਤੇ ਅਸ ਨੂੰ ਦੇਖਦੇ ਹੋਏ ਅਸੀਂ ਸਾਰਾ ਕੁਛ ਉੱਥੇ ਚਲੋ ਰਾਜ਼ੀਨਾਮਾ ਸਾਰਾ ਉੱਥੇ ਕਰ ਲਿਆ, ਤੇ ਉਹਨਾਂ ਦੇ ਮਾਪੇ ਵੀ ਆਏ ਸੀ, ਬਾਈ ਸੁੱਖ ਵੀ ਨਾਲ ਸੀ। ਤੇ ਇੱਥੇ ਮੈਂ ਪ੍ਰਸ਼ਾਸਨ ਦਾ, DSP ਜਸਜੋਤ ਸਿੰਘ ਜੀ ਦਾ ਮੈਂ ਦਿਲੋਂ ਧੰਨਵਾਦ ਕਰਦਾ। ਮੈਨੂੰ ਲੱਗਦਾ ਸੀਗਾ ਵੀ ਯਾਰ ਵੀ ਪੁਲਿਸ ਸੁਣਵਾਈ ਨਹੀਂ ਕਰਦੀ,
ਮੇਰੇ ਦਿਲ ਦੇ ਵਿੱਚ ਸੀਗਾ ਵੀ ਆਮ ਬੰਦੇ ਦੀ ਨਹੀਂ ਸੁਣੀ ਜਾਂਦੀ, ਨਹੀਂ ਪੁਲਿਸ ਸੁਣਵਾਈ ਕਰਦੀ, ਵੀ ਬਸ ਦਰਖਾਸਤਾਂ ਲਿਖਾ ਲਓ, ਚੱਕਰ ਲਾ ਲਓ, ਇਹੋ ਜਿਹਾ ਕੁਛ ਹੋਈ ਜਾਂਦਾ। ਇੱਕ ਮੇਰੇ ਦਿਲ ਦੇ ਵਿੱਚ ਇਹ ਸੀ ਵੀ ਮੇਰੇ ਖਿਲਾਫ਼ ਜੇ ਕੋਈ ਦਰਖਾਸਤ ਲਿਖਾਵੇ ਮੈਨੂੰ ਮਿੰਟ 'ਚ ਸੱਦ ਲੈਂਦੇ ਆ, ਵੀ ਜਦੋਂ ਮੈਂ ਲਿਖਾਵਾਂ ਇੱਥੇ ਕਾਰਵਾਈ ਨਹੀਂ ਹੁੰਦੀ। ਪਰ ਇੱਥੇ ਮੈਂ ਪਹਿਲੇ ਪੁਲਿਸ ਅਫਸਰ ਦੇਖੇ ਆ, DSP ਜਸੇਜੋਤ ਸਿੰਘ ਜੀ, ਮੈਂ ਧੰਨਵਾਦ ਕਰਦਾ ਇਹਨਾਂ ਦਾ, ਦਿਲੋਂ ਧੰਨਵਾਦ ਕਰਦਾ ਵੀ ਜਿਵੇਂ ਇਹਨਾਂ ਨੇ ਕਾਰਵਾਈ ਕੀਤੀ ਆ, CCTV ਕੈਮਰੇ ਕਢਾਏ ਆ, ਸਾਰੀਆਂ ਵੀਡੀਓ ਸਾਰਾ ਕੁਛ ਹੈ ਨਾ, ਇਹਨਾਂ ਨੇ ਕੀਤੀ ਕਾਰਵਾਈ ਤੇ ਮੈਨੂੰ ਇਹਨਾਂ ਨੇ ਸੈਟਿਸਫਾਈ ਕਰਤਾ ਵੀ ਆਹ ਖੜੇ ਆ ਰਫਤਾਰ ਸਿੰਘ ਬੰਦੇ ਸਾਹਮਣੇ ਜਿਨ੍ਹਾਂ ਨੇ ਇਹ ਚੀਜ਼ ਕੀਤੀ ਆ, ਵੀ ਹੁਣ ਦੇਖ ਲਓ ਵੀ ਕੀ ਆ ਸਿਸਟਮ ਸਰ। ਤੇ ਇਸ ਕਰਕੇ ਮੈਂ ਪ੍ਰਸ਼ਾਸਨ ਦਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਜੋ ਉਹਨਾਂ ਨੇ ਵੈਰੀਫਾਈ ਕੀਤਾ ਇੰਨੇ ਥੋੜੇ ਸਮੇਂ ਦੇ ਵਿੱਚ, ਸਾਰੇ ਕੈਮਰੇ ਕਢਵਾ ਕੇ ਤੇ ਬਾਈ ਸੁੱਖ ਜਗਰਾਉਂ ਦਾ, ਜੋ ਹਮੇਸ਼ਾ ਜਦੋਂ ਮਰਜ਼ੀ ਮੈਂ ਬਾਈ ਨੂੰ ਫੋਨ ਲਾਵਾਂ ਬਾਈ ਆਪਣੇ ਨਾਲ ਖੜਦਾ ਗਾ ਤੇ ਬਾਈ ਸੁੱਖ ਜਗਰਾਉਂ ਦਾ। ਚੱਲ ਮੇਰਾ ਬਸ ਉਹ ਅੱਜ ਜਿਹੜੇ ਮੁੰਡੇ ਆਏ ਸੀਗੇ, ਮੈਂ ਤੁਹਾਨੂੰ ਸਿੱਧਾ ਜਿਹਾ ਦੱਸ ਦਊ ਵੀ ਆਪਣੇ ਲੋਕਲ ਨੇ ਜੀ ਜਗਰਾਉਂ ਤੋਂ ਨੇ, ਸਾਡੇ ਸ਼ਹਿਰ ਦੇ ਮੁੰਡੇ ਨੇ, ਨੌਜਵਾਨ ਨੇ, ਚੰਗੇ ਮੁੰਡੇ ਨੇ, ਕੋਈ ਉਹਨਾਂ ਦੀ ਕੋਈ ਇੱਦਾਂ ਦੀ ਕੋਈ ਗਲਤ ਮਨਸ਼ਾ ਇਹਦੇ ਪ੍ਰਤੀ ਨਹੀਂ ਸੀਗੀ। ਸਿਰਫ ਉਸ ਦਿਨ ਕੀ ਹੋਇਆ ਵੀ ਉਹ ਆਪਾਂ ਕਹਿ ਲਈਏ ਐਕਸ਼ਨ ਦਾ ਰਿਐਕਸ਼ਨ ਹੁੰਦਾ ਤਾਂ ਉਸ ਚੀਜ਼ ਨੂੰ ਐਕਸ਼ਨ ਦਾ ਰਿਐਕਸ਼ਨ ਦੇ ਤੌਰ ਤੇ ਲਿਆ ਗਿਆ, ਕਿਉਂਕਿ ਜਦੋਂ ਸਾਰੀ ਪੁਲਿਸ ਨੇ ਜਾਂਚ ਕੀਤੀ ਉਹਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਆਏਗੀ ਵੀ ਕੋਈ ਗਲਤ ਅਨਸਰ ਹੋਣ। ਆਮ ਨੌਜਵਾਨ ਨੇ, ਉਹਨਾਂ ਦੇ ਮਾਪੇ ਵੀ ਉੱਥੇ ਆਏ ਹੋਏ ਸੀ, ਸੋ ਜਿਹੜੇ ਬਾਈ ਹੁਣੀ ਮਲੇਰਕੋਟ ਲਏ ਉਹ ਵੀ ਹੋਰ ਦੋ ਚਾਰ ਕੌਂਸਲਰ ਵੀ ਸਾਡੇ ਜਿਹੜੇ ਮੌਜੂਦਾ ਉੱਥੇ ਸੀਗੇ, ਸੋ ਡਿਪਟੀ ਸਾਹਿਬ ਨੇ ਜਿਹੜੀ ਇਹਦੀ ਤਸੱਲੀ ਸੀ, ਕਿਉਂਕਿ ਜ਼ਰੂਰੀ ਸੀਗਾ ਇਹਦੀ ਤਸੱਲੀ ਕਰਵਾਉਣੀ, ਮੈਂ ਕਿਹਾ ਜੀ ਜੋ ਹੈ ਪਿੱਛੋਂ ਕਾਰਨ ਕੀ ਆ, ਤਾਂ ਪੁਲਿਸ ਦਾ ਰਵੱਈਆ ਇਸ ਵਾਰ ਚੰਗਾ ਰਿਹਾ। ਪੁਲਿਸ ਜ਼ਿਲ੍ਹਾ ਲੁਧਿਆਣਾ ਦੇ ਅਤੀ ਦੇ ਅਫਸਰਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜੇ ਇਹੋ ਜਿਹੇ ਅਫਸਰ ਹੋਣ ਤਾਂ ਹੀ ਪੰਜਾਬ ਦਾ ਭਲਾ ਹੋ ਸਕਦਾ। ਜਿਹੜੇ ਆਏ ਸਾਡੇ ਵਰਗੇ ਆਮ ਲੋਕਾਂ ਦੀ ਜਿਹੜੇ ਗੱਲ ਸੁਣਦੇ ਆ ਤੇ ਨਾਲ ਦੀ ਨਾਲ ਕਾਰਵਾਈ ਹੁੰਦੀ ਆ, ਤੇ ਮੈਂ ਕਈ ਵਾਰ ਦੇਖਿਆ ਵੀ ਕਈ ਪੁਲਿਸ ਮੁਲਾਜ਼ਮ ਨਹੀਂ ਸੁਣਦੇ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਨਾ, ਹਰ ਇੱਕ ਮਹਿਕਮੇ ਜਾਂ ਕੋਈ ਵੀ ਲਾ ਲਾ, ਇਹ ਵੀ ਗੱਲ ਆ। ਤੇ ਮੈਨੂੰ ਵੀ ਉਹਨਾਂ ਨੇ ਚਲੋ ਬਿਠਾ ਕੇ ਸਾਰੀ ਗੱਲਬਾਤ ਸਮਝਾਈ ਆ ਜੋ ਵੀ ਸੀਗਾ ਹਨਾ, ਤੇ ਮੈਂ ਇਸ ਕਰਕੇ ਬਹੁਤ ਧੰਨਵਾਦ ਕਰਦਾ ਜੀ। ਬਸ ਇਹੀ ਗੱਲ ਅੱਜ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਸੀ ਬਾਈ ਸੁੱਖ। ਬਸ ਇਹੀ ਗੱਲ ਮੈਂ ਹੁਣ ਤੈਨੂੰ ਵੀ ਕਹਿਣੀ ਆ, ਥੋੜਾ ਜਿਹਾ ਹੁਣ ਆਪਾਂ ਵੀ ਆਪਦੇ ਤੇ ਕੰਟਰੋਲ ਕਰੀਏ ਸਰ, ਥੋੜਾ ਜਿਹਾ ਨਾ ਆਪਾਂ ਵੀ ਇਸ ਸਿਸਟਮ ਨੂੰ ਦੇਖੀਏ ਵੀ ਕਿਵੇਂ ਦੁਨੀਆ ਚੱਲਦੀ ਆ, ਆਪਾਂ ਵੀ ਆਪਦਾ ਰਵੱਈਆ ਜਿਹੜਾ ਆਪਣੇ ਪ੍ਰਤੀ ਲੋਕਾਂ ਦਾ ਉਹਨੂੰ ਆਪਾਂ ਚੇਂਜ ਕਰਨ ਦੀ ਕੋਸ਼ਿਸ਼ ਕਰੀਏ। ਬਸ ਬਹੁਤੀਆਂ ਗੱਲਾਂ ਮੈਂ ਕਹਿਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।